दिन की सब तो वड्डी खबर सिद्धू मूसेवाला कतल मामले दे विच लगातार पुलिस जगरूप रूपा ते मनप्रीत मानू दी भाल दे विच सी। तां अज पता लग्या कि अमृतसर दे एक पिंड दे विच एक खाली घर दे विच दोवें शूटर लुके हुए ने। पहला शक सी कि ज़्यादा भी हो सकते ने व्यक्ति, तीन भी दसे जा रहे सी, चार भी दसे जा रहे सी, पर आखिरकार सारा मसला सारा ऑपरेशन खत्म होने तो बाद क्लीयर हो गया कि सिर्फ तो सिर्फ दोवें जने सी, तां दोवें जने पुलिस मुकाबले दे विच ढेर हो गए, दोवें मार दिते गए ने सिद्धू मूसेवाला दे कातल जग्गू माफ़ करना जगरूप रूपा ते मनप्रीत मानू मनू कोसा। बीते दिन जो कि मोगा दे ही एक पिंड दे विच बाइक दे उत्ते सवार नज़र आ रहे सी, तां पुलिस नूं वड्डी कामयाबी मिली आ। पुलिस दे उत्ते उठ रहे सवाल सी जिहड़े वो वधदे जा रहे सी कि आखिर पंजाब दे विच जदों सिद्धू मूसेवाला दे कातल शरेआम घूम रहे ने तां पुलिस उन्हां तक कदों पहुँच करेगी। तां आखिर पुलिस नूं एंटी गैंगस्टर टास्क फोर्स नूं वड्डी कामयाबी हासिल हुई आ ते इन्हां तों जिहड़े हथियार बरामद होए ने एक AK-47 एक पिस्टल बरामद हुई आ, AK-47 बरामद हुई, पिस्टल बरामद हुई, एक बैग बरामद होया। वो बैग दे विच किहड़े हथियार ने, की होर समान है, वह हाले खुल के सामने नहीं आया। पर जिवें तुसीं इह तस्वीरां देख रहे हो गैंगस्टर जगरूप रूपा मनु कोसा ये दो तस्वीरां ने, ये दोवां दीआं तस्वीरां ने। एक वो तस्वीरां सी जदों सिद्धू मूसेवाला दा कतल होया सी, उस तो बाद गड्डी दे विच कुछ गैंगस्टर टशन मना रहे सी, इन्हां दे विच मनू भी सी, तां बड़ा खुश सी, टशन मना रहा सी। ते अज ये तस्वीर देख के शायद हर कोई यही गल कहेगा कि गैंगस्टर दी जिंदगी इत्थों तक हुंदी आ, कि गैंगस्टर दा अंत गोली हुंदा, कि गैंगस्टर दा अंत इस तरह दी ही मौत हुंदी आ। तां अज जगरूप रूपा ते मनप्रीत मनू मनू कुसा एनकाउंटर कर दिता गया पंजाब दी पुलिस ने, एंटी गैंगस्टर टास्क फोर्स ने। हालांकि इस मुकाबले दे विच तीन पुलिस मुलाजम भी जख्मी हुए ने, एक निजी चैनल दे कैमरामैन दे भी लत दे विच गोली लगी आ, पर उन्हां दी हालत जिहड़ी आ खतरे तो बाहर आ। सारे ऑपरेशन की गल करिए, शुरुआत किन्ने बजे हुई, तकरीबन सवेरे 10 बजे जानकारी मिलती आ कि अमृतसर के एक भवना पिंड दे विच एक डेरे दे स्थित, डेरा जाने के जदों कोई चार घर होंदे ने, एक घर हुंदा, दो घर हुंदे ने, खेतां दे विच अलग अपनी रिहायश कर लैंदे ने, उत्थे उसनूं डेरा भी कहा जांदा। तां उस दे विच इह लुके होण दी खबर मिलती आ, तां सवेर तों ही पुलिस बड़ी तैयारी दे नाल पहुँचदी आ, बड़ी सूझबान दे नाल ऑपरेशन चलाया जाता। पहला अनाउंसमेंट की जाती है कि तुसी अपने आप नूं आत्म समर्पण कर दो, क्योंकि सीधा जाके जेकर तुसी गोलियां चलाने हो की पता हो सकता कि जिहड़ा गैंगस्टर होवे उह सरेंडर करना चाहुंदा होवे, पर जदों अनाउंसमेंट की उस तो बाद पुलिस दे उत्ते गोलियां चलाउणियां शुरू कर दित्तियां, तां जवाबी कार्रवाई पुलिस दे वल्लों कीती, लगातार गोलीबारी चलती रही, एक तो बाद एक गोलियां चलाईयां गईयां, पुलिस दे वड्डे आला अधिकारी उत्थे पहुँचते रहे, पूरा ऑपरेशन चलता रहा एक फिल्मी सीन की तरह, क्योंकि जिवें देखते हैं कि अक्सर फिल्मों के अजिहे सीन देखने को मिलते हैं, तो पूरा सीन चलिया, ताबड़तोड़ गोलियां चलिया, गोलियां की आवाज़ नाल पूरा पिंड सहम गया, पूरे पिंड नूं सील कर दिता, पूरे इलाके के लोगों के डर का माहौल बन गया। तो उस दौरान पुलिस जिहड़ी आ अगे वल वधी, अपनी जान जोखिम दे विच पा के कमांडो जिहड़े ने उन्हां दे घर तक पहुँचे, आखिरकार पूरे 5 घंटे तक मुशक्कत करते रहे पुलिस मुलाजम, कमांडो जिहड़ी आ मुशक्कत करते रहे, आखिरकार वड्डी सफलता हासिल लगी पुलिस नूं, जगरूप रूपा मनप्रीत मानू दोवें जने ढेर कर दिते। तां सिद्धू मूसेवाला दे परिवार दे लई, सिद्धू मूसेवाला दे फैनस दे लई सब तो अहम दिन। सिद्धू मूसेवाला के पिता के वलों भी सवाल चुके गए सी कि मूसेवाला के कातल शरेआम घूम रहे ने, प्रशासन सरकारां सब फेल होंदिया हुई नज़र आ रही ने,
ਤਾਂ ਅੱਜ ਪੁਲਿਸ ਨੇ ਆਪਣੀ ਤਾਕਤ ਦਿਖਾ ਦਿੱਤੀ ਹੈ। ਪੁਲਿਸ ਨੇ ਉਹ ਕਰ ਦਿਖਾਇਆ ਜੋ ਹਰ ਕੋਈ ਕਹਿ ਰਿਹਾ ਸੀ, ਜੋ ਹਰ ਕੋਈ ਚਾਹੁੰਦਾ ਸੀ, ਜੋ ਹਰ ਕੋਈ ਆਪਣੀਆਂ ਅੱਖਾਂ ਨਾਲ ਦੇਖਣਾ ਚਾਹੁੰਦਾ ਸੀ। ਤਾਂ ਅੱਜ ਦੋਵੇਂ ਗੈਂਗਸਟਰ, ਦੋਵੇਂ ਸ਼ੂਟਰ ਸਿੱਧੂ ਮੂਸੇਵਾਲਾ ਦੇ ਗੋਲੀਆਂ ਮਾਰਨ ਵਾਲੇ ਮੌਤ ਦੀ ਘਾਟ ਉਤਾਰ ਦਿੱਤੇ। ਪੰਜਾਬ ਪੁਲਿਸ ਨੇ, ਐਂਟੀ ਗੈਂਗਸਟਰ ਟਾਸਕ ਫੋਰਸ ਨੇ ਵੱਡੀ ਕਾਮਯਾਬੀ ਹਾਸਲ ਹੋਈ ਆ। ਪੰਜਾਬ ਦੀ ਪੁਲਿਸ ਨੂੰ ਵਾਹਵਾਈ ਵੀ ਹੋਵੇਗੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਹੀ ਪੰਜਾਬ ਦੇ DGP ਗੌਰਵ ਯਾਦਵ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਸੀ, ਬਿਆਨ ਦੇ ਦਿੱਤਾ ਗਿਆ ਸੀ ਕਿ ਚੰਦ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚੋਂ ਨਸ਼ਾ ਅਤੇ ਗੈਂਗਸਟਰਵਾਦ ਖਤਮ ਕਰ ਦੇਵਾਂਗੇ। ਤਾਂ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਨਾਲ ਮੁਲਾਕਾਤ ਵੀ ਕੀਤੀ ਸੀ, ਭਰੋਸਾ ਵੀ ਦਵਾਇਆ ਸੀ, ਇਨਸਾਫ ਦੀ ਗੁਹਾਰ ਲਗਾਤਾਰ ਲਗਾ ਰਹੇ ਸੀ। ਤਾਂ ਉਹਨਾਂ ਨੂੰ ਭਰੋਸਾ ਦਵਾਇਆ ਸੀ ਕਿ ਚੰਦ ਦਿਨਾਂ ਦੇ ਵਿੱਚ ਮਸਲੇ ਦਾ ਹੱਲ ਕਰ ਦੇਵਾਂਗੇ, ਸਾਰੇ ਗੈਂਗਸਟਰਾਂ ਨੂੰ ਜੇਲ੍ਹਾਂ ਦੇ ਪਿੱਛੇ ਧਕੇਲ ਦੇਵਾਂਗੇ। ਤਾਂ ਅੱਜ ਜੇਲ੍ਹ ਦੇ ਪਿੱਛੇ ਨਹੀਂ ਸੀ ਜਾਣਾ ਚਾਹੁੰਦੇ ਜਗਰੂਪ ਰੂਪਾ ਅਤੇ ਮਨੂ ਕੋਸਾ, ਤਾਂ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਵਾਬੀ ਕਾਰਵਾਈ ਦੇ ਵਿੱਚ ਇਨਕਾਊਂਟਰ ਕਰ ਦਿੱਤਾ। ਤਾਂ AK-47 ਅਤੇ ਪਿਸਟਲ ਬਰਾਮਦ ਹੋਈ, ਇੱਕ ਬੈਗ ਬਰਾਮਦ ਹੋਇਆ। ਗੈਂਗਸਟਰਾਂ ਦੀ ਜ਼ਿੰਦਗੀ, ਜਦੋਂ ਵੀ ਕੋਈ ਗੈਂਗਸਟਰ ਬਣਦਾ ਤਾਂ ਉਸਨੂੰ ਇਹ ਪਤਾ ਹੁੰਦਾ ਕਿ ਆਖਰ ਉਸਦੀ ਮੌਤ ਇੱਕ ਗੋਲੀ ਨਾਲ ਹੋਵੇਗੀ। ਇਹ ਨਹੀਂ ਪਤਾ ਹੁੰਦਾ ਕਿ ਕਿਸ ਦੀ ਗੋਲੀ ਦੇ ਉੱਤੇ ਉਸਦੀ ਜ਼ਿੰਦਗੀ ਦਾ ਨਾਮ ਲਿਖਿਆ, ਕਿਸ ਦੀ ਗੋਲੀ ਦੇ ਉੱਤੇ ਉਸਦੀ ਮੌਤ ਦਾ ਨਾਮ ਲਿਖਿਆ। ਕਿਉਂਕਿ ਕਈ ਵਾਰੀ ਇਹ ਹੁੰਦਾ ਕਿਸੇ ਦੀ ਗੋਲੀ ਲੱਗ ਵੀ ਜਾਂਦੀ ਆ, ਪਰ ਗੋਲੀ ਲੱਗਣ ਤੋਂ ਬਾਅਦ ਵੀ ਜ਼ਿੰਦਗੀ ਬਰਕਰਾਰ ਰਹਿੰਦੀ ਆ, ਜਾਂ ਗੋਲੀ ਛੂ ਕੇ ਵੀ ਲੰਘ ਜਾਂਦੀ ਆ, ਪਰ ਕਿਸ ਦੀ ਗੋਲੀ ਦੇ ਉੱਤੇ ਮੌਤ ਲਿਖੀ ਆ ਇਹ ਗੈਂਗਸਟਰਾਂ ਨੂੰ ਨਹੀਂ ਪਤਾ ਹੁੰਦਾ। ਤਾਂ ਅੱਜ ਪੰਜਾਬ ਪੁਲਿਸ ਦੀਆਂ ਗੋਲੀਆਂ ਦੇ ਉੱਤੇ ਮਨਪ੍ਰੀਤ, ਮਨੂ ਕੋਸਾ ਅਤੇ ਜਗਰੂਪ ਰੂਪਾ ਦੀ ਮੌਤ ਲਿਖੀ ਸੀ, ਜੋ ਕਿ ਅੱਜ ਹੋ ਚੁੱਕੀ ਹੈ। ਤਾਂ ਮੂਸੇਵਾਲਾ ਦੇ ਮਾਮਲੇ ਦੇ ਵਿੱਚ 45 ਤੋਂ ਵੱਧ ਦਿਨ ਹੋ ਚੁੱਕੇ ਸੀ, ਆਖਿਰਕਾਰ ਵੱਡੀ ਕਾਮਯਾਬੀ ਹਾਸਲ ਹੋਈ ਆ। ਪਹਿਲਾਂ ਹੀ ਪ੍ਰਿਆਵਤ ਫੌਜੀ, ਅੰਕਿਤ ਸਿਰਸਾ, ਕੇਸ਼ਵ ਕਸ਼ਿਸ਼ ਅਤੇ ਨਾਲ ਦਾਨਾ ਰਾਮ, ਉਹ ਗ੍ਰਿਫਤਾਰ ਕਰ ਲਏ ਗਏ ਨੇ। ਦਿੱਲੀ ਦੀ ਸਪੈਸ਼ਲ ਸੈੱਲ ਨੂੰ ਗ੍ਰਿਫਤਾਰੀ ਮਿਲੀ ਸੀ, ਤਾਂ ਪੰਜਾਬ ਦੀ ਪੁਲਿਸ ਟਰਾਂਜਿਟ ਰਿਮਾਂਡ ਦੇ ਉੱਤੇ ਲਿਆਈ ਸੀ। ਤਾਂ ਹੁਣ ਪੰਜਾਬ ਪੁਲਿਸ ਦੇ ਡਿੱਕੇ ਸਾਰੇ ਗੈਂਗਸਟਰ ਸੀ। ਤਾਂ ਦੋ ਗੈਂਗਸਟਰ, ਦੋ ਸ਼ੂਟਰ ਇਹ ਪੰਜਾਬ ਪੁਲਿਸ ਅਤੇ ਦਿੱਲੀ ਪੁਲਿਸ ਦੇ ਗ੍ਰਿਫਤ 'ਚੋਂ ਬਾਹਰ ਸੀ, ਪਰ ਅੱਜ ਪੰਜਾਬ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋ ਚੁੱਕੀ ਹੈ। ਦੋਵੇਂ ਗੈਂਗਸਟਰਾਂ ਨੂੰ ਢੇਰ ਕਰ ਦਿੱਤਾ, ਜਵਾਬੀ ਮੁਕਾਬਲੇ ਦੇ ਵਿੱਚ ਇਹ ਦੋਵੇਂ ਮਾਰੇ ਗਏ। ਪ੍ਰਮੋਦ ਬਾਂਸਲ ਦੇ ਵੱਲੋਂ, ਐਂਟੀ ਗੈਂਗਸਟਰ ਟਾਸਕ ਫੋਰਸ ਦੇ ਮੁਖੀ ਨੇ ਚੋ, ਉਹਨਾਂ ਦੇ ਵੱਲੋਂ ਇਸ ਦੀ ਪੁਸ਼ਟੀ ਕਰ ਦਿੱਤੀ। ਕਿਉਂਕਿ ਪਹਿਲਾਂ ਇਹ ਸੀ ਕਿ 2 ਜਣੇ ਹੋ ਸਕਦੇ ਨੇ, 3 ਜਣੇ ਹੋ ਸਕਦੇ ਨੇ, 4 ਜਣੇ ਹੋ ਸਕਦੇ ਨੇ, ਪਰ ਸਾਰਾ ਕਲੀਅਰ ਹੋ ਚੁੱਕਿਆ ਕਿ ਆਖਰ 2 ਹੀ ਗੈਂਗਸਟਰ ਸੀ ਅਤੇ 2 ਹੀ ਮਾਰੇ ਗਏ। ਤਾਂ ਇਨਸਾਫ ਪਰਿਵਾਰ ਨੂੰ ਜ਼ਰੂਰ ਮਿਲਿਆ ਹੋਵੇਗਾ, ਪਰਿਵਾਰ ਦੇ ਜ਼ਖਮਾਂ 'ਤੇ ਕੁਝ ਮੱਲਮ ਜ਼ਰੂਰ ਲੱਗੇਗੀ, ਲੱਖਾਂ ਫੈਨਸ ਦੇ ਜ਼ਖਮਾਂ ਦੇ ਉੱਤੇ ਵੀ ਜ਼ਰੂਰ ਮੱਲਮ ਲੱਗੀ ਹੋਵੇਗੀ। ਲੱਖਾਂ ਲੋਕ ਜਿਹੜੇ ਸਵਾਲ ਚੁੱਕਦੇ ਸੀ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ 'ਤੇ, ਤਾਂ ਉਹਨਾਂ ਨੂੰ ਵੀ ਉਹਨਾਂ ਸਵਾਲਾਂ ਦਾ ਜਵਾਬ ਮਿਲ ਗਿਆ ਹੋਵੇਗਾ ਕਿ ਆਖਰ ਪ੍ਰੋਸੈਸ ਹੁੰਦਾ, ਆਖਰ ਹੌਲੀ ਹੌਲੀ ਹਰ ਕੰਮ ਨੂੰ ਨੇਪਰੇ ਚਾੜਿਆ ਜਾਂਦਾ, ਤਰਤੀਬ ਵਾਈਜ਼ ਕੰਮ ਹੁੰਦਾ। ਤਾਂ ਇਸ ਕਰਕੇ ਹੀ ਜਿਹੜਾ ਪੰਜਾਬ ਪੁਲਿਸ ਨੇ ਅੱਜ ਬੜੀ ਹੀ ਸ਼ਾਨਦਾਰ ਤਰੀਕੇ ਦੇ ਨਾਲ, ਕਿਉਂਕਿ ਇਹ ਹੁੰਦਾ ਜਦੋਂ ਕੋਈ ਸਾਹਮਣੇ ਵਾਲਾ ਗੋਲੀ ਚਲਾਉਂਦਾ, ਜਦੋਂ ਗੈਂਗਸਟਰ ਗੋਲੀ ਚਲਾਉਂਦੇ ਨੇ, ਉਹ 2 ਜਣੇ ਸੀ, ਪੁਲਿਸ ਮੁਲਾਜ਼ਮ ਘੱਟੋ ਘੱਟ 100 ਦੇ ਕਰੀਬ ਹੋਣਗੇ, ਲੋਕ ਵੀ ਸੀ, ਮੀਡੀਆ ਵੀ ਸੀ। ਤਾਂ ਜਦੋਂ ਗੈਂਗਸਟਰ ਸੀ, ਉਹਨਾਂ ਨੇ ਇਹ ਨਹੀਂ ਦੇਖਣਾ ਕਿ ਸਾਹਮਣੇ ਵਾਲਾ ਕੌਣ ਆ, ਤਾਂ ਉਹਨਾਂ ਨੇ ਤਾਬੜ ਤੋੜ ਗੋਲੀਆਂ ਚਲਾਉਣੀਆਂ। ਪਰ ਪੁਲਿਸ ਜਿਹੜੀ ਆ ਇਸ ਚੀਜ਼ ਦਾ ਧਿਆਨ ਲੈ ਕੇ ਚੱਲਦੀ ਆ ਕਿ ਕਿਸੇ ਦੀ ਵੀ ਇਸ ਮਾਮਲੇ ਦੇ ਵਿੱਚ ਜਾਨ ਨੂੰ ਖਤਰਾ ਨਾ ਹੋਵੇ, ਸਿਵਾਏ ਗੈਂਗਸਟਰਾਂ ਦੇ। ਅਕਸਰ ਵੈਸੇ ਇਹ ਚਾਹੁੰਦੀ ਆ ਪੁਲਿਸ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਜੂੰਦਾ ਫੜਿਆ ਜਾਵੇ, ਕਿਉਂਕਿ ਬਹੁਤ ਸਾਰੇ ਸਵਾਲ ਨੇ ਉਹਨਾਂ ਦੀ ਮੌਤ ਤੋਂ ਬਾਅਦ ਖਤਮ ਹੋ ਜਾਂਦੇ ਨੇ। ਬਹੁਤ ਸਾਰੇ ਸਵਾਲ ਸੀ ਜਿਹੜੇ ਪੁਲਿਸ ਉਹਨਾਂ ਤੋਂ ਪੁੱਛਣਾ ਚਾਹੁੰਦੀ ਸੀ, ਬਹੁਤ ਸਾਰੇ ਸਵਾਲ ਸੀ ਜਿਹੜੇ ਉਹਨਾਂ ਨੇ ਦੱਸਣੇ ਸੀ, ਬਹੁਤ ਸਾਰੇ ਖੁਲਾਸੇ ਸੀ ਜੋ ਉਹਨਾਂ ਤੋਂ ਹੋਣੇ ਸੀ। ਉਹਨਾਂ ਦੀ ਮੌਤ ਤੋਂ ਬਾਅਦ ਉਹ ਖੁਲਾਸੇ, ਉਹ ਸਵਾਲ ਉੱਥੇ ਦੇ ਉੱਥੇ ਖਤਮ ਹੋ ਗਏ, ਕਿਉਂਕਿ ਸਿੱਧੂ ਮੂਸੇਵਾਲਾ ਦਾ 29 ਮਈ ਨੂੰ ਕਤਲ ਕਰਨ ਵਾਲੇ ਇਹ 2 ਗੈਂਗਸਟਰ ਸਭ ਤੋਂ ਮੋਹਰੀ ਸੀ। ਸਭ ਤੋਂ ਪਹਿਲੀ ਗੋਲੀ ਚਲਾਉਣ ਵਾਲਾ ਮਨੂ ਕੋਸਾ ਸੀ, ਸਭ ਤੋਂ ਨਜ਼ਦੀਕ ਜਾ ਕੇ ਦੋਵੇਂ ਹੱਥਾਂ ਨਾਲ ਗੋਲੀਆਂ ਚਲਾਉਣ ਵਾਲਾ ਜਿਹੜਾ ਸੀ ਅੰਕਿਤ ਸਿਰਸਾ ਸੀ, ਅਤੇ ਕਰੋਲਾ ਗੱਡੀ ਦੇ ਵਿੱਚ ਸੀ ਉਹ ਸੀ ਜਗਰੂਪ ਰੂਪਾ। ਤਾਂ ਇਹਨਾਂ 'ਤੇ ਮੌਤ ਤੋਂ ਬਾਅਦ ਇਹ ਸਵਾਲ ਤਾਂ ਖਤਮ ਹੋਏ ਨੇ, ਪਰ ਜਿਹੜੇ ਦੂਜੇ ਗੈਂਗਸਟਰ ਨੇ ਉਹਨਾਂ ਦੇ ਕੋਲੋਂ ਖੁਲਾਸੇ ਲਗਾਤਾਰ ਕੀਤੇ ਜਾ ਰਹੇ ਨੇ ਕਿ ਉਹਨਾਂ ਦੇ ਕੋਲੋਂ ਹੁਣ ਵੱਡੀਆਂ
ਤੇ ਹੋਰ ਅਹਿਮ ਜਿਹੜੀਆਂ ਅਪਡੇਟਸ ਪੰਜਾਬ ਪੁਲਿਸ ਲੈਣ ਦੇ ਵਿੱਚ ਕਾਮਯਾਬ ਹੋਵੇਗੀ ਕਿਉਂਕਿ ਦੋ ਗੈਂਗਸਟਰਾਂ ਨੂੰ ਖਤਮ ਕਰਨ ਦੇ ਨਾਲ ਪਤਾ ਨਹੀਂ ਕਿੰਨੇ ਹੀ ਗੈਂਗਸਟਰਾਂ ਦੇ ਮਨਾਂ ਦੇ ਵਿੱਚ ਡਰਾਂ ਦੇ ਵਿੱਚ ਹੁਣ ਡਰ ਬੈਠ ਜਾਵੇਗਾ। ਐਂਟੀ ਗੈਂਗਸਟਰ ਟਾਸਕ ਫੋਰਸ ਨੇ ਵੱਡੀ ਕਾਮਯਾਬੀ ਹਾਸਲ ਹੋਈ ਆ, ਪੰਜਾਬ ਦੀ ਪੁਲਿਸ ਨੂੰ ਵਾਹਬਾਈ ਵੀ ਹੋਵੇਗੀ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਹੀ ਪੰਜਾਬ ਦੇ DGP ਗੌਰਵ ਯਾਦਵ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਸੀ, ਬਿਆਨ ਦੇ ਦਿੱਤਾ ਗਿਆ ਸੀ ਕਿ ਚੰਦ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚੋਂ ਨਸ਼ਾ ਅਤੇ ਗੈਂਗਸਟਰਵਾਦ ਖਤਮ ਕਰ ਦੇਵਾਂਗੇ। ਤਾਂ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਨਾਲ ਮੁਲਾਕਾਤ ਵੀ ਕੀਤੀ ਸੀ, ਭਰੋਸਾ ਵੀ ਦਵਾਇਆ ਸੀ, ਇਨਸਾਫ ਦੀ ਗੁਹਾਰ ਲਗਾਤਾਰ ਲਗਾ ਰਹੇ ਸੀ ਤਾਂ ਉਹਨਾਂ ਨੂੰ ਭਰੋਸਾ ਦਵਾਇਆ ਸੀ ਕਿ ਚੰਦ ਦਿਨਾਂ ਦੇ ਵਿੱਚ ਮਸਲੇ ਦਾ ਹੱਲ ਕਰ ਦੇਵਾਂਗੇ, ਸਾਰੇ ਗੈਂਗਸਟਰਾਂ ਨੂੰ ਜੇਲ੍ਹਾਂ ਦੇ ਪਿੱਛੇ ਧਕੇਲ ਦੇਵਾਂਗੇ। ਤਾਂ ਅੱਜ ਜੇਲ੍ਹ ਦੇ ਪਿੱਛੇ ਨਹੀਂ ਸੀ ਜਾਣਾ ਚਾਹੁੰਦੇ ਜਗਰੂਪ ਰੂਪਾ ਅਤੇ ਮਨੂ ਕੋਸਾ, ਤਾਂ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਵਾਬੀ ਕਾਰਵਾਈ ਦੇ ਵਿੱਚ ਇਨਕਾਊਂਟਰ ਕਰ ਦਿੱਤਾ। ਤਾਂ AK-47 ਅਤੇ ਪਿਸਟਲ ਬਰਾਮਦ ਹੋਈ, ਇੱਕ ਬੈਗ ਬਰਾਮਦ ਹੋਇਆ। ਗੈਂਗਸਟਰਾਂ ਦੀ ਜ਼ਿੰਦਗੀ, ਜਦੋਂ ਵੀ ਕੋਈ ਗੈਂਗਸਟਰ ਬਣਦਾ ਤਾਂ ਉਸਨੂੰ ਇਹ ਪਤਾ ਹੁੰਦਾ ਕਿ ਆਖਰ ਉਸਦੀ ਮੌਤ ਇੱਕ ਗੋਲੀ ਨਾਲ ਹੋਵੇਗੀ। ਇਹ ਨਹੀਂ ਪਤਾ ਹੁੰਦਾ ਕਿ ਕਿਸ ਦੀ ਗੋਲੀ ਦੇ ਉੱਤੇ ਉਸਦੀ ਜ਼ਿੰਦਗੀ ਦਾ ਨਾਮ ਲਿਖਿਆ, ਕਿਸ ਦੀ ਗੋਲੀ ਦੇ ਉੱਤੇ ਉਸਦੀ ਮੌਤ ਦਾ ਨਾਮ ਲਿਖਿਆ। ਕਿਉਂਕਿ ਕਈ ਵਾਰੀ ਇਹ ਹੁੰਦਾ ਕਿਸੇ ਦੀ ਗੋਲੀ ਲੱਗ ਵੀ ਜਾਂਦੀ ਆ ਪਰ ਗੋਲੀ ਲੱਗਣ ਤੋਂ ਬਾਅਦ ਵੀ ਜ਼ਿੰਦਗੀ ਬਰਕਰਾਰ ਰਹਿੰਦੀ ਆ, ਜਾਂ ਗੋਲੀ ਛੂ ਕੇ ਵੀ ਲੰਘ ਜਾਂਦੀ ਆ ਪਰ ਕਿਸ ਦੀ ਗੋਲੀ ਦੇ ਉੱਤੇ ਮੌਤ ਲਿਖੀ ਆ ਇਹ ਗੈਂਗਸਟਰਾਂ ਨੂੰ ਨਹੀਂ ਪਤਾ ਹੁੰਦਾ। ਤਾਂ ਅੱਜ ਪੰਜਾਬ ਪੁਲਿਸ ਦੀਆਂ ਗੋਲੀਆਂ ਦੇ ਉੱਤੇ ਮਨਪ੍ਰੀਤ, ਮਨੂ ਕੋਸਾ ਅਤੇ ਜਗਰੂਪ ਰੂਪਾ ਦੀ ਮੌਤ ਲਿਖੀ ਸੀ ਜੋ ਕਿ ਅੱਜ ਹੋ ਚੁੱਕੀ ਹੈ। ਤਾਂ ਮੂਸੇਵਾਲਾ ਦੇ ਮਾਮਲੇ ਦੇ ਵਿੱਚ 45 ਤੋਂ ਵੱਧ ਦਿਨ ਹੋ ਚੁੱਕੇ ਸੀ, ਆਖਰਕਾਰ ਵੱਡੀ ਕਾਮਯਾਬੀ ਹਾਸਲ ਹੋਈ ਆ। ਪਹਿਲਾਂ ਹੀ ਪ੍ਰਿਆਵਤ ਫੌਜੀ, ਅੰਕਿਤ ਸਿਰਸਾ, ਕੇਸ਼ਵ ਕਸ਼ਿਸ਼ ਅਤੇ ਨਾਲ ਦਾਨਾ ਰਾਮ ਉਹ ਗ੍ਰਿਫਤਾਰ ਕਰ ਲਏ ਗਏ ਨੇ। ਦਿੱਲੀ ਦੀ ਸਪੈਸ਼ਲ ਸੈੱਲ ਨੂੰ ਗ੍ਰਿਫਤਾਰੀ ਮਿਲੀ ਸੀ ਤਾਂ ਪੰਜਾਬ ਦੀ ਪੁਲਿਸ ਟ੍ਰਾਂਜਿਟ ਰਿਮਾਂਡ ਦੇ ਉੱਤੇ ਲਿਆਈ ਸੀ। ਤਾਂ ਹੁਣ ਪੰਜਾਬ ਪੁਲਿਸ ਦੇ ਡਿੱਕੇ ਸਾਰੇ ਗੈਂਗਸਟਰ ਸੀ। ਤਾਂ ਦੋ ਗੈਂਗਸਟਰ, ਦੋ ਸ਼ੂਟਰ ਇਹ ਪੰਜਾਬ ਪੁਲਿਸ ਅਤੇ ਦਿੱਲੀ ਪੁਲਿਸ ਦੇ ਗ੍ਰਿਫਤ 'ਚੋਂ ਬਾਹਰ ਸੀ, ਪਰ ਅੱਜ ਪੰਜਾਬ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋ ਚੁੱਕੀ ਹੈ। ਦੋਵੇਂ ਗੈਂਗਸਟਰਾਂ ਨੂੰ ਢੇਰ ਕਰ ਦਿੱਤਾ, ਜਵਾਬੀ ਮੁਕਾਬਲੇ ਦੇ ਵਿੱਚ ਇਹ ਦੋਵੇਂ ਮਾਰੇ ਗਏ। ਪ੍ਰਮੋਦ ਬਾਂਸਲ ਦੇ ਵੱਲੋਂ, ਐਂਟੀ ਗੈਂਗਸਟਰ ਟਾਸਕ ਫੋਰਸ ਦੇ ਮੁਖੀ ਨੇ ਚੋ, ਉਹਨਾਂ ਦੇ ਵੱਲੋਂ ਇਸ ਦੀ ਪੁਸ਼ਟੀ ਕਰ ਦਿੱਤੀ। ਕਿਉਂਕਿ ਪਹਿਲਾਂ ਇਹ ਸੀ ਕਿ ਦੋ ਜਣੇ ਹੋ ਸਕਦੇ ਨੇ, ਤਿੰਨ ਜਣੇ ਹੋ ਸਕਦੇ ਨੇ, ਚਾਰ ਜਣੇ ਹੋ ਸਕਦੇ ਨੇ, ਪਰ ਸਾਰਾ ਕਲੀਅਰ ਹੋ ਚੁੱਕਿਆ ਕਿ ਆਖਰ ਦੋ ਹੀ ਗੈਂਗਸਟਰ ਸੀ ਅਤੇ ਦੋ ਹੀ ਮਾਰੇ ਗਏ। ਤਾਂ ਇਨਸਾਫ ਪਰਿਵਾਰ ਨੂੰ ਜ਼ਰੂਰ ਮਿਲਿਆ ਹੋਵੇਗਾ, ਪਰਿਵਾਰ ਦੇ ਜ਼ਖਮਾਂ 'ਤੇ ਕੁਝ ਮੱਲਮ ਜ਼ਰੂਰ ਲੱਗੇਗੀ।